पिज्जा का क्या सूरजमुखी लगी ना फल बन गया यू एवर यू लव पिज्जा चाक मार लगी तो शक्ल में मैं चाक लगा गया डी डिपली पिज्जा मैं अंग्रेजी नहीं आती मैं जबड़ी के ही मारना पहली दफा नाम टुबी मार के खाना पैदा हाँ जरूर मैं जे मैनू अच्छा लगा मैं खा लांगा नहीं अच्छा लगा तां मैं दे देंगा तुसीं खा लैणा ते बड़ा लालो लाल होया वे पैकिंग भी खूब हैगी है हाय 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 क्या बात है ते सामरी जादू करदा प्याला ही लगदा जे पिया मन ए पिज़्ज़ा हैगा कि सूरजमुखी दे जिहड़ा फुल बनिया अच्छा जी हैगा अपना शिकागो दा पिज़्ज़ा डी डिपली पिज़्ज़ा मैं अंग्रेजी नहीं आती मैं भी जबड़िया ही मारना बनाना बनाना यार मेरी गल तो रोटी बना के मोटी जी साग बना के रख के देनी मखन का पेड़ा रखे नाल साग समझो सा पिज्जा बन जाता है ओनू असी चार टुकड़े करके ना असी आपस में वंड वुंड के खाने असी डोडा सदने हालांकि पश्चो डोडा एक रोटी कहते हैं साढ़े को डोडा एक मोटी जी रोटी बनाने चौलां के आटे अच्छा जी खान का तरीका भी बड़ा अजीबो गरीब ही हैगा जी मैं जो आंदा तो वो मैं दस दिना यह लगता है अमेरिका के चार सूबे से एक सूबा मैं ले लिया यदा नाम है शिकागो देखो जी यह हैगी जी अभी असल क्वालिटी हाय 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 क्या बात है पिज्जे च ए ना हो पिज्जा ही नहीं है चलो जी हम अस खा के मिलते हैं कि यह डोडा कहो जहा है सारा डोडा ना बड़ा खस्ता जहा हों एडा सखत नहीं हों बड़ा खस्ता उ बुजुर्ग बड़े खा सकते हैं ये तो शक्ल में अटैक लग रहा है रहमान रहीम तुम खाओगे नहीं चलो मैं ही खा लेना अखमीरी रोटी धनिया जिम्मे गऊ का साग लगाया गऊ लगाया मक्खन जहा ला के ना कैचअप सुट के मेथी जी सुट के आया मैं लो जनाब हूँ जिस तरह तुम खाते हो ना उस तरह उन्हें मैं चक मारन लगा है ठीक है ए देखना ए मैं वैसे चिट्टी जी चीज बहुत घट खाधी अपनी जिंदगी तीन तरह के जैके आए कैचअप का लैदा आया मक्खन का लैदा आया क्रीम का लैदा आया बड़ा मुश्किल काम है पिज्जे तो बड़े खाधे हैं गोरे बड़ा हल्का जिहा नमक जिहा पसंद कर रहे नमक तो बिलकुल खाने नहीं ना गोरे एक सब बंदा तंदूरी तंदूरी रोटी ला के नहीं भूल जाता बड़ी आकड़ जाती रोटी यो जो बन गया तो उन्होंने वास्ते समझो कि लाहौर जी हरी सही है वो खा रहे मसाले का मजा आ रहा है लेकिन चीज का बहुत मजा आ रहा है जो मुँह चाहिए ना इंज लग रहा थी कोई रबड़ वाली चीज चक बज रहे हैं घड़ीच घड़ीच तो बोलना मुश्किल हो गया थोड़ा थोड़ा खाना पैना साढ़े तो माशाल्लाह मुँह भी एडे एडा चक भरना तो सारा ही हर किसी अपनी इलाके की सुकात अच्छी लगती है ये उन्होंने वास्ते अच्छा है साढ़े वास्ते ठीक है क्योंकि मिर्चा मसाला मसूला पाया हुआ है तो किसम का ना नहीं खा रहे हैं असं साढ़े पिंड जो यहोजे पिज्जा हो तो रोजाना विखे लोग कह लेकिन घट रेट से होते खरीद भी लै कहीं यार घर की रोटियां पका लें साढ़े पाकिस्तान आओ
ਇੱਥੋਂ ਦੇ ਖਾਣੇ ਖਾਓ, ਯਕੀਨ ਕਰੋ ਕਿ ਤੁਸੀਂ ਆਪਣੇ ਖਾਣੇ ਭੁੱਲ ਜਾਓ। ਅਗਰ ਮੈਨੂੰ ਬਣਾਉਣਾ ਪਵੇ ਨਾ ਪੀਜ਼ਾ ਘਰ ਦੇ ਵਿੱਚ ਇਸ ਤਰ੍ਹਾਂ ਦਾ, ਅਤੇ ਮੈਂ ਭਾਜੀ ਇਹ ਗੁੜ ਦਾ ਪੀਜ਼ਾ ਸ਼ੱਕਰ ਪਾ ਕੇ ਬਣਾਵਾਂ। ਹਾਂਜੀ, ਉਹ ਜਿਹੜੇ ਸੀ ਨਾ ਉਹ ਪੀਜ਼ੇ ਮੁਖਤਲਿਫ ਪੀਸੇ ਸਨ, ਨਰਮ ਸਨ, ਉਹਨਾਂ ਮੁਖਤਲਿਫ ਚੀਜ਼ਾਂ ਪਾਈਆਂ ਹੋਈਆਂ ਸਨ, ਬੜੇ ਟੇਸਟ ਹੁੰਦੇ ਸਨ। ਇਹ ਤਾਂ ਜਨਾਬ ਜਿਵੇਂ ਅਸੀਂ ਨਾਨ ਸਾਦਾ ਖਾ ਰਹੇ ਹਾਂ ਉਹਦੇ ਉੱਤੇ ਅਕਸਰ ਵੇਖਿਆ ਨਹੀਂ ਕਿ ਉਹ ਪਰੌਂਠਾ ਸੁੱਟ ਦਿੱਤਾ ਜੀ, ਆਂਡਾ ਵਿੱਚ ਸੁੱਟ ਦਿੱਤਾ, ਫਰਾਈ ਫਰੂ ਕਰਕੇ ਉੱਤੇ ਨਾਨ ਦੇ ਮਲ ਮੁਲ ਕੇ ਚਲੋ ਜੀ ਇਹ ਤੁਹਾਡਾ ਇਹ ਪੀਜ਼ਾ ਬਣਿਆ ਹੋਇਆ ਜਨਾਬ, ਉਹਨਾਂ ਵਾਸਤੇ ਹੋ ਸਕਦਾ ਅੱਛਾ ਹੋਵੇ। ਬਾਕੀ ਵੈਸੇ ਇਹ ਦੇਖੋ ਨਾ ਤੁਸੀਂ ਇਹਦੀ ਸ਼ੇਪ ਦੇਖ ਰਹੇ ਹੋ ਨਾ, ਇਹਦੇ ਲਈ ਕੋਈ ਪਲੇਟ ਚਾਹੀਦੀ ਨਾ ਚਮਚਾ ਚਾਹੀਦਾ, ਇਹਦਾ ਫੜਿਆ ਤਕੜੀ ਚਕੜੀ 'ਚ ਚੱਕ ਮਾਰਿਆ। ਹਾਂ ਜੇ ਬਾਰਿਸ਼ ਹੋਈ ਜਾਏ ਪਿਤਾ ਜਿਹੜਾ ਭਾਵੇਂ ਸਿਰ ਤੇ ਮੁੱਦਾ ਮਾਰ ਲਓ ਤੇ ਨਿਕਲ ਜਾਓ ਘਰ ਨੂੰ। ਪੀਜ਼ੇ ਵਾਲਿਆਂ ਨੇ ਵੀ ਚਾਹੀਦਾ ਕਿ ਜਿਹੜੇ ਪੀਜ਼ੇ ਬਣਾਉਂਦੇ ਨੇ ਇਹਨਾਂ ਨੇ ਪਤਾ ਨਹੀਂ ਕੈਸੇ ਕੈਸੇ ਪੀਜ਼ੇ ਬਣਾਤੇ ਨੇ, ਫਿਸ਼ਾਂ ਦੇ, ਚਿਕਨ ਦੇ, ਬੀਫ ਦੇ, ਲੇਕਿਨ ਮਿੱਠੇ ਪੀਜ਼ੇ ਬਣਾਉਣਗੇ ਨਾ ਚੱਕਰ ਵਾਲੇ ਅਤੇ ਚੀਨੀ ਵਾਲੇ, ਅਤੇ ਉਸਤਾਦ ਜੀ ਬੜੇ ਚੱਲਣਗੇ ਉਹਨਾਂ ਦੇ ਪੀਜ਼ੇ, ਯਕੀਨ ਕਰੋ ਲੋਕ ਪਸੰਦ ਕਰਨਗੇ ਕਿ ਇਹ ਕੀ ਚੀਜ਼ ਨਿਕਲੇ, ਨਵੀਂ ਵਰਾਇਟੀ ਨਿਕਲੇ ਜੀ। ਸ਼ੱਕਰ ਦੇ ਨਾਲ ਚੀਜ਼ ਦਾ ਟੱਚ ਦੇ ਦਿਓ, ਪਿਆਜ਼ ਲੈ ਕੇ ਬਣਨੇ ਨੇ, ਅਤੇ ਇਹ ਤੁਸੀਂ ਤੁਹਾਡੇ ਮਹਿਮਾਨ ਹਨ, ਤੁਸੀਂ ਇਹਨਾਂ ਨੂੰ ਇਹ ਵਾਲਾ ਪੇਸ਼ ਕਰੋਗੇ? ਅਗਰ ਮੈਂ ਪੇਸ਼ ਕਰਾਂਗਾ ਤਾਂ ਦੋ ਮਹਿਮਾਨ ਹੀ ਖਾ ਸਕਣਗੇ? ਇਹ ਭਾਜੀ ਸਰਵ ਕਰਾਂਗੇ ਜੇ ਗੁੱਸਾ ਨਾ ਕਰ ਜਾਣ ਤੇ, ਸਾਡੇ ਮਹਿਮਾਨਾਂ ਤੋਂ ਬਲਕਿ ਨਾਰਾਜ਼ ਹੋ ਕੇ ਚਲੇ ਜਾਣਗੇ, ਕਹਿੰਗੇ ਸਾਡੇ ਵਾਸਤੇ ਕੀ ਖਾਧਾ ਰੱਖਦਾ। ਤੀਸਰਾ ਦਿਨ ਬੇਚਾਰਾ ਭੁੱਖਾ ਰਹਿ ਜਾਏਗਾ, ਇਸ ਕਰਕੇ ਕਿਲੋ ਮੁਰਗੀ ਲਿਆ ਕੇ ਬੰਦਾ ਭੁੰਨ ਕੇ ਅਤੇ ਉਹਨਾਂ ਅੱਗੇ ਰੱਖ ਦੇਵੇ, 10-12 ਰੋਟੀਆਂ ਰੱਖ ਦੇਵੇ ਕਿ ਚਲੋ ਯਾਰ ਰੱਜ ਕੇ ਖਾ ਲਓ, ਅਸੀਂ ਵੀ ਖਾ ਲਾਂਗੇ ਨਾਲ ਤੁਹਾਡੇ। ਅੱਛਾ, ਇੱਕ ਹੋਰ ਬੜਾ ਇਹਦਾ ਫਾਇਦਾ ਹੈਗਾ ਜੀ, ਬੱਚੇ ਕੰਮ ਤੋਂ ਕੰਮ ਤੁਹਾਡੇ ਨਾ ਕੋਈ ਗੱਲ ਮੰਨਦੇ ਹੋਣ, ਰੋਂਦੇ ਹੋਣ, ਇਹਨਾਂ ਨੂੰ ਤੁਸੀਂ ਚੁੱਪ ਕਰਾਉਣਾ ਜਾਂ ਆਹਰੇ ਲਾਉਣਾ, ਕਹਿੰਦੇ ਚ ਭਾਅ ਜੀ ਪਾਣੀ ਪਾਓ ਅਤੇ ਦੋ ਕੁ ਮੱਛੀਆਂ ਛੱਡ ਕੇ ਉਹਨਾਂ ਦੇ ਅੱਗੇ ਕਰ ਦਿਓ, ਉਸ ਤੋਂ ਬਾਅਦ ਜੇ ਉਹ ਦੇਖੋ ਸੌ ਗਏ ਨੇ ਅਤੇ ਮੱਛੀਆਂ ਸਾਈਡ 'ਤੇ, ਉਸ ਤੋਂ ਬਾਅਦ ਪਿਜ਼ਾ ਗਰਮ ਕਰਕੇ ਖਾ ਲਓ, ਇਹਨੂੰ ਕੀ ਹੋਣਾ, ਠੀਕ ਹੋ ਗਿਆ ਜੀ। ਇਹਦੇ ਨਾਲ ਤੁਸੀਂ ਆਪਣਾ ਪੇਟ ਤਸੱਲੀ ਹੋ ਜਾਏਗੀ, ਯਾਰ ਮੇਰੇ ਪੇਟ ਕੁਛ ਚੀਜ਼ ਚਲੇਗੀ, ਲੇਕਿਨ ਮਜ਼ਾ ਜਿਹੜਾ ਚੀਜ਼ ਦਾ ਹੁੰਦਾ ਨਾ ਜ਼ਬਾਨ ਦਾ ਮਜ਼ਾ ਆਉਣਾ ਚਾਹੀਦਾ, ਖਾਣ ਲੱਗਿਆ ਜ਼ਬਾਨ ਨੂੰ ਕਿ ਵਾਕਈ ਕੋਈ ਚੀਜ਼ ਖਾਧੀ, ਇਹ ਤਾਂ ਮੈਨੂੰ ਇੰਝ ਲੱਗਾ ਯਕੀਨ ਕਰੋ ਮੈਂ ਰਬੜ ਨੂੰ ਚੱਕ ਮਾਰਿਆ। ਬਾਹਰ ਦੇ ਜਿਹੜੇ ਲੋਕ ਨੇ ਨਾ ਉਹ ਹੀ ਖਾ ਸਕਦੇ, ਪਾਕਿਸਤਾਨੀ ਵਿਚਾਰੇ ਕਿੱਥੇ ਖਾਂਦੇ ਨੇ, ਅਤੇ ਹੈਗੇ ਨੇ 6-6 ਰੋਟੀਆਂ ਖਾਈਆਂ ਨੇ, 4-4 ਨਾਨ ਖਾਈਆਂ ਨੇ, ਅੱਡਾ ਅੱਡਾ ਖੱਦ ਦਾ ਪਿਆਲਾ ਘੋਲ ਮੰਦਰ, 3-3 ਗਲਾਸ ਲੱਸੀ ਦੇ ਸੁੱਟ ਲਏ, ਫਿਰ ਭਾਅ ਜੀ ਭੁੱਖੇ ਦੇ ਭੁੱਖੇ। ਪੀਜ਼ਾ ਬੜਾ ਮਜ਼ੇਦਾਰ ਹੈ, ਅਸਲ ਮਜ਼ਾ ਤਾਂ ਉਦੋਂ ਹੈਗਾ ਜਦੋਂ ਮੈਂ ਸ਼ਿਕਾਗੋ ਦੇ ਵਿੱਚ ਬਹਿ ਕੇ ਅਤੇ ਸ਼ੱਕਰ ਵਾਲਾ ਪੀਜ਼ਾ ਖਾਂਦਾ ਹੋਇਆ, ਸ਼ੱਕਰ ਦੀਆਂ ਲਹਿਰਾਂ ਥੱਲੇ ਗਿਰਦੀਆਂ ਹੋਣ ਅਤੇ ਕੀ ਮਜ਼ੇ ਆਉਂਦੇ ਹੋਣ। ਰਿਕੁਐਸਟ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਅਤੇ ਘੰਟੇ ਦੇ ਬਟਨ ਨੂੰ ਟੈਂ ਕਰਕੇ ਦਬਾ ਕੇ। ਅੱਛਾ ਜੀ, ਮੈਂ ਜਦੋਂ ਆਪਣਾ ਸਿੰਧੀ ਮੈਂ ਚਾਹੁੰਦਾ ਡੂਡੂ ਖਾਈ ਵਠਾਂ, ਤਵਾਂ ਸਾਈ ਚੈਨਲ ਕੇ ਸ਼ੇਅਰ ਕਰੋ, ਪੰਜ ਦੋਸਤਾਂ ਨੂੰ ਵੀ ਵਧਾਈਦਾ ਕਰੋ, ਅਤੇ ਚੈਨਲ ਬੋਲਾ ਦਿਸਦਾ ਗੁਲ ਸ਼ੇਰ ਖਾਂ ਬੋਲੋ ਕਿ ਲਾਜ਼ਮੀ ਦਿਸਦਾ ਕਰੋ। ਫੀ ਅਮਾਨ ਅੱਲਾਹ। ਰਾਣਾ ਸਾਹਿਬ, ਅੱਜ ਤੁਹਾਨੂੰ ਸ਼ਦਰੇ ਦਾ ਪੀਜ਼ਾ ਖਿਲਾਉਣਾ ਹੈ, ਗੱਜੂ ਮੱਤੇ ਦਾ ਖਵਾ ਦੇ ਜ਼ਿਆਦਾ ਬਿਹਤਰ ਹੈਗਾ। ਸਤਿ ਸ਼੍ਰੀ ਅਕਾਲ।